ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਜੀਮਾ ਸਾਹਿਬ। ਹੋਰ ਸੁਣਾਓ ਠੀਕ ਠਾਕ ਜੀ? ਬਹੁਤ ਵਧੀਆ ਜੀਮਾ ਸਾਹਿਬ। ਇਹ ਦੋ ਹੈ ਨਾ ਆਈਆਂ, ਹਾਂਜੀ, ਇੱਕ ਤਾਜੀ ਜੀਮਾ ਸੂਈ ਸਾਹਿਬ, ਤੇ ਇੱਕ ਇੱਧਰ ਹਨਾ। ਗੱਲ ਬਣੀ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਵੀਰ ਜੀ ਦੱਸੋ ਇਹਦੀ ਪਹਿਲਾਂ ਡਿਟੇਲ ਦੱਸ ਦਿਓ ਕਦੋਂ ਦੀ ਸੂਈ ਜੇ? ਇਹ ਜੀਮਾ ਸਾਹਿਬ ਕੱਲ ਦੀ ਸੂਈ ਜੇ। ਕੱਲ ਦੀ ਸੂਈ, ਠੀਕ ਹੈ ਹਾਂਜੀ ਜੀ। ਹਾਂਜੀ, ਮਗਰ ਵਸ਼ੀ ਆ ਗਈ ਜੇ ਠੀਕ ਜੀਮਾ ਹੈ ਜੀ। ਸਾਹਿਬ। ਸੂਆ ਕਿਨਵਾ ਜੇ? ਇਹ ਦੂਜੇ ਸੂਬੇ 'ਚ ਬੈਠ ਜੀਮਾ ਸਾਹਿਬ। ਦੁੱਧ ਕਿੰਨਾ ਚਵਾਊਗੀ? ਦੁੱਧ ਜੀਮਾ ਸਾਹਿਬ 18 ਤੋਂ 20 ਲੀਟਰ। ਮੁੱਲ ਕਿੰਨਾ ਜੇ? ਮੁੱਲ ਜੀਮਾ ਸਾਹਿਬ ਜੈਸ 970,000। ਠੀਕ ਹੈ ਜੀ। ਅੱਗੇ ਵੀਰ ਜੀ ਆ ਗਈ ਜੇ ਕ੍ਰੋਸ ਦੇ ਵਿੱਚ। ਇਹ ਪਹਿਲੇ ਸੂਬੇ ਚੌਗੀ ਦੰਦੋਂ। ਇਹ ਦੋ ਮਗਰੀ ਬੱਛੀਆਂ? ਦੋਨਾਂ ਮਗਰੀ ਵਸ਼ੀਆਂ। ਵਸ਼ੀ ਦੇਖੋ ਗਾਈ ਨਾ ਗਾਈ। ਹਾਂ ਠੀਕ ਹੈ ਜੀ। ਇਹਦਾ ਮੁੱਲ? ਇਹਦਾ ਮੁੱਲ ਜੀਮਾ ਸਾਹਿਬ ਜੈਸ 9 ਜਿਹੜਾ 40,000। ਦੁੱਧ ਕਿੰਨਾ ਦੇ ਥੱਲੇ? ਦੁੱਧ ਜੀਮਾ ਸਾਹਿਬ 12 ਲੀਟਰ 11 ਕਿਲੋ ਦੀ ਗਾਰੰਟੀ। ਠੀਕ ਹੈ ਵੀਰ ਜੀ।